ਸੋ ਦੋਸਤੋ ਜਿਹੜਾ 에ਅਰਪੋਰਟ ਹੈਗਾ ਅੰਮ੍ਰਿਤਸਰ ਦਾ ਤੇ ਇਹਦੇ ਉੱਪਰ ਲੌਂਜ ਦੇ ਐਕਸੈਸ ਦੀ ਗੱਲ ਕਰੀਏ ਤਾਂ ਇੱਥੇ ਰੂਪੇ ਕਾਰਡ ਚੱਲ ਰਿਹਾ, ਕਿਉਂਕਿ ਰੂਪੇ ਕਾਰਡ ਨੂੰ ਪ੍ਰਮੋਟ ਕਰ ਰਹੀਆਂ ਨੇ ਬੈਂਕਾਂ, ਤੇ ਇਸ ਕਰਕੇ ਰੂਪੇ ਕਾਰਡ ਜਿਹੜਾ ਉਹਨੂੰ ਇੱਥੇ ਐਕਸੈਸ ਮਿਲ ਗਈ ਆ ਲੌਂਜ ਦੀ। ਤੇ ਇਹ ਹੈਗਾ ਜੀ ਇੱਧਰਲੇ ਪਾਸੇ ਦੇਖੋ 에ਅਰ ਲੌਂਜ ਐਕਸੈਸ ਜਿਹੜਾ, ਤੇ ਇੱਥੇ ਜਿਹੜਾ ਕਾਰਡ ਸੀਗਾ ਰੂਪੇ ਕਾਰਡ ਉਹ ਚੱਲ ਗਿਆ। ਤੇ ਹੁਣ ਆਪਾਂ ਜਾਂਦੇ ਹਾਂ ਅੰਦਰ ਜਾ ਕੇ ਤੇ ਦੇਖਦੇ ਹਾਂ ਲੌਂਜ ਜਿਹੜਾ ਹੈਗਾ ਉਹ ਆਪਾਂ ਨੂੰ ਕਿੱਦਾਂ ਦੀ ਸਰਵਿਸ ਦਿੰਦਾ, ਤੇ ਉਹਦੇ ਬਾਰੇ ਆਪਾਂ ਕਰਾਂਗੇ ਗੱਲਬਾਤ। ਕਿਉਂ ਜੀ ਹਰਮਨ ਜੀ? ਖੁਸ਼ੀ ਤੁਸੀਂ ਦੇਖ ਸਕਦੇ ਸਾਡੇ ਚਿਹਰੇ ਤੇ, ਸਾਡਾ ਪਹਿਲੀ ਵਾਰੀ ਕੋਈ ਕਾਰਡ ਚੱਲਿਆ ਤੇ ਆਜੋ ਦੇਖਦੇ ਫ੍ਰੀ ਦੀ ਰੋਟੀ ਕਿੱਦਾਂ ਦੀ ਲੱਗਦੀ। ਆ ਜਾਓ ਜੀ। ਲਓ ਜੀ ਇਹ ਹੈਗਾ ਜੀ ਲੌਂਜ ਜਿਹਦਾ ਆਪਾਂ ਨੂੰ ਐਕਸੈਸ ਮਿਲਿਆ ਵਾ, ਤੇ ਆ ਜਾਓ ਹੁਣ ਲੌਂਜ ਦੀ ਸਰਵਿਸ ਦੇਖਦੇ ਹਾਂ ਕਿੱਦਾਂ ਦੀ ਮਿਲਦੀ ਆਪਾਂ ਨੂੰ। ਰੁਪਏ ਡੈਬਿਟ ਕਾਰਡ ਤੇ ਉਹਦੇ ਉੱਤੇ ਲੌਂਜ ਐਕਸੈਸ ਮਿਲ ਗਿਆ ਆਪਾਂ ਨੂੰ। ਤੇ ਹੁਣ ਜਿਹੜਾ ਸਿਰਫ 2 ਰੁਪਏ ਆਪਣੇ ਕੱਟ ਹੋਏ ਆ, ਤੇ ਇੱਥੇ ਆਪਾਂ ਨੂੰ ਬਫਟ ਸਿਸਟਮ ਆ ਲੌਂਜ ਦੇ ਅੰਦਰ, ਤੇ ਆਪਾਂ ਇੱਥੋਂ ਜੋ ਮਰਜ਼ੀ ਖਾ ਪੀ ਸਕਦੇ ਆ। ਤੇ ਹੁਣ ਪੇਟ ਫੁੱਲ ਕਰਕੇ ਤੇ ਫਿਰ ਆਪਾਂ ਬੈਠਦੇ ਆ ਆਪਣੇ ਜਹਾਜ਼ ਦੇ ਵਿੱਚ, ਕਿਉਂਕਿ ਜਹਾਜ਼ ਆਪਣਾ ਜਿਹੜਾ ਹੈਗਾ ਉਹ ਕਿੰਨਾ ਟਾਈਮ ਲੇਟ ਆ ਹਲੇ ਹਰਮਨ? ਆਪਣਾ ਹਜੇ ਘੰਟਾ ਲੇਟ ਹੈ ਜੀ, ਹਜੇ 8 ਵੱਜਣੇ ਆ ਜੀ, 9 ਵਜੇ ਆਪਣੀ ਫਲਾਈਟ ਹੈ। ਹਾਂ ਪਹਿਲਾਂ ਟਾਈਮ ਸਾਡਾ 8:30 ਸੀਗਾ, ਫਿਰ ਅੱਧਾ ਘੰਟਾ ਹੋਰ ਡਿਲੇ ਹੋ ਗਿਆ ਜੀ। ਤੇ ਹੁਣ 9 ਵਜੇ ਫਲਾਈਟ ਆਪਣੀ ਇੱਥੋਂ ਟੇਕ ਆਫ ਕਰਨੀ ਆ, ਤਾਂ ਉਨੀ ਦੇਰ ਆਪਣਾ ਜਿਹੜਾ ਹੈਗਾ ਖਾ ਪੀ ਕੇ ਤੇ ਇੱਥੇ ਰੈਸਟ ਕਰਦੇ ਆ। ਤੇ ਆਹ ਹੈਗਾ ਜੀ ਲੌਂਜ, ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਤਕਰੀਬਨ ਹਰੇਕ ਹੀ ਚੀਜ਼ ਜਿਹੜੀ ਅਵੇਲੇਬਲ ਆ। ਤੇ ਦੇਖਦੇ ਆ ਕਿੱਦਾਂ ਦੀ ਸਰਵਿਸ ਮਿਲਦੀ ਆਪਾਂ ਨੂੰ। ਹਲੇ ਖਾਣਾ ਖੁਣਾ ਗਰਮ ਕਰ ਰਿਹਾ, ਇਹ ਕਰ ਲੈਣ ਤੋਂ ਕੋਈ ਨਾ, ਟਾਈਮ ਹੈਗਾ ਆਪਣੇ ਕੋਲ। ਅੱਜ ਆਪਾਂ ਖਾਵਾਂਗੇ 2 ਰੁਪਏ ਵਾਲੀ ਰੋਟੀ, ਤੇ 2 ਰੁਪਏ ਦੀ ਰੋਟੀ ਖਾ ਕੇ ਦੇਖਦੇ ਆ। ਲਓ ਜੀ ਫਿਰ ਲੌਂਜ ਦੇ ਆਪਾਂ ਡਿਸ਼ਿਸ ਦਿਖਾ ਦਿੰਦੇ ਹਾਂ ਤੁਹਾਨੂੰ। ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਹੈਗਾ ਆਪਣੇ ਕੋਲ ਵੈਜ ਸੂਪ ਆ, ਇਸ ਤੋਂ ਬਾਅਦ ਆਪਣੇ ਕੋਲ ਇਹਦੇ 'ਚ ਚਾਵਲ ਨੇ ਜੀ, ਨਾਲ ਪਨੀਰ ਆ, ਨਾਲ ਦਾਲ ਆ, ਤੇ ਇੱਧਰ ਵੀ ਪਨੀਰ ਦੀ ਇੱਕ ਆਈਟਮ ਆ, ਤੇ ਨਾਲ ਮੂੰਗ ਦਾਲ ਦਾ ਹਲਵਾ। ਲਓ ਜੀ ਹਰਮਨ ਨੇ ਤੇ ਆਪਦੀ ਪਲੇਟ ਭਰ ਲਈ ਆ, ਤੇ ਕਹਿੰਦਾ ਵੀ ਇਕੱਲੇ ਇਹਨਾਂ ਨੇ ਦਾਲ ਚੌਲ ਪਾਏ ਕਿਉਂਕਿ ਪੇਟ ਖਰਾਬ ਹੈ ਇਹਨਾਂ ਦਾ। ਤੇ ਬਾਕੀ ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਆ ਵੀ ਆਹ ਚੀਜ਼ਾਂ ਹੁੰਦੀਆਂ ਇਹਦੇ ਵਿੱਚ। ਠੀਕ ਹੈ ਜੀ, ਇਹ ਆ ਜੀ ਲੌਂਜ ਇੱਥੋਂ ਦਾ ਅੰਮ੍ਰਿਤਸਰ ਦਾ। ਲਓ ਭਾਜੀ ਉਹਨਾਂ ਦੇ ਹੁਣ ਚਾਹ ਪੀਣੇ, ਭਾਜੀ ਉਹਨਾਂ ਦੇ ਨਾਲ ਆਪਾਂ। ਲਓ ਭਾਜੀ ਯਾਰ ਦੋਸਤ ਇੱਦਾਂ ਬਣ ਜਾਂਦੇ ਆਪਣੇ ਸਾਰੇ। ਬੰਦਾ ਵਧੀਆ ਲੱਗਿਆ ਜੀ, ਮਿਲ ਵਰਤਨ ਵਾਲੇ ਆ ਭਾਜੀ ਹੁਣੀ, ਤੇ ਬਹੁਤ ਵਧੀਆ ਲੱਗਾ ਭਾਜੀ ਉਹਨਾਂ ਨਾਲ ਮਿਲ ਕੇ। ਤੇ ਦਿਲ ਨਹੀਂ ਕਰ ਰਿਹਾ, ਚਲੋ ਇਹਨਾਂ ਨੇ ਵੀ, ਇੱਕ ਭਾਈ ਨੇ ਆਸਟ੍ਰੇਲੀਆ ਜਾਣਾ ਤੇ ਇੱਕ ਭਾਈ ਨੇ ਸਾਡੇ ਨਾਲ ਮਲੇਸ਼ੀਆ ਜਾਣਾ, ਇੱਦਾਂ ਸਾਥੀ ਬਣ ਗਏ ਆਪਣੇ ਨਾਲ। ਉੱਥੇ ਵੀ ਵਧੀਆ ਇੰਜੋਏ ਕਰਾਂਗੇ ਭਾਜੀ ਉਹਨਾਂ ਦੇ ਨਾਲ। ਤੇ ਆ ਭਾਜੀ ਹੁਣਾਂ ਨੇ ਵੀ ਇੱਥੇ ਲੌਂਜ ਐਕਸੈਸ ਕੀਤਾ ਸੀ। ਭਾਜੀ ਕਿਹੜੇ ਕਾਰਡ ਤੇ ਕੀਤਾ ਤੁਸੀਂ? ਰੁਪੇ ਕਾਰਡ ਤੇ ਜੀ। ਕਿਹੜੀ ਬੈਂਕ ਦਾ ਸੀ? ਪੰਜਾਬ ਨੈਸ਼ਨਲ ਬੈਂਕ ਦਾ। ਤੇ ਤੁਹਾਡੇ ਕੋਲ ਭਾਜੀ? ਆਪਣਾ HDFC ਰੁਪੇ ਕਾਰਡ ਤੇ PNB ਦਾ ਰੁਪੇ ਕਾਰਡ, ਇਹਨਾਂ ਤੇ ਭਾਜੀ ਹੁਣਾਂ ਨੇ ਲੌਂਜ ਐਕਸੈਸ ਕੀਤਾ। ਭਾਜੀ ਕਿੱਦਾਂ ਦਾ ਲੱਗਾ ਖਾਣਾ? ਬਹੁਤ ਵਧੀਆ ਜੀ, ਬਹੁਤ ਵਧੀਆ। ਪਨੀਰ ਬਹੁਤ ਸਵਾਦ ਬਣਿਆ ਸੀ, ਵਧੀਆ ਸੀ। ਬਹੁਤ ਚੀਜ਼ਾਂ ਸਾਰੇ ਸਭ ਕੁਝ ਹੀ ਵਧੀਆ। ਮੈਨੂੰ ਚਾਵਲ ਜਿਹੜੇ ਸੀਗੇ ਉਹ ਥੋੜ੍ਹੇ ਜਿਹੇ ਵਿੱਚੋਂ ਨਾ ਚੱਬ ਨਹੀਂ ਹੋ ਰਹੇ ਸੀ, ਸ਼ਾਇਦ ਕਿਤੇ ਕੱਚੇ ਰਹਿ ਗਏ ਹੋਣਗੇ। ਮੈਂ ਉਹਨਾਂ ਨੂੰ ਕਿਹਾ ਸੀ, ਉਹ ਕਹਿੰਦੇ ਚੇਂਜ ਕਰਵਾ ਦਿੰਦੇ ਆ। ਠੀਕ ਹੈ ਜੀ, ਵਧੀਆ ਜੀ ਵਧੀਆ। ਬਾਕੀ ਓਵਰਆਲ ਵਧੀਆ। 2 ਰੁਪਏ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਵੀ ਬਹੁਤ ਵਧੀਆ ਹੈ ਨਾ ਜੀ। 2 ਰੁਪਏ ਦੇ ਹਿਸਾਬ ਨਾਲ ਬਹੁਤ ਆ। ਜੇ ਉਹਦਾ ਅਸੈਸ ਕਰਨਾ ਹੋਵੇ ਤਾਂ ਇੱਥੇ 1300-1400 ਰੁਪਏ ਸੀਗੇ ਬਾਹਰ। ਜ਼ਿਆਦਾ ਜੀ, ਹਾਂ ਇੰਨੀ ਸੀ। ਇੱਕ ਬੋਟਲ ਦੀ ਕੀਮਤ ਹੀ ਚਾਹ। ਲਓ ਜੀ ਚਾਹ ਵੀ ਆ ਗਈ ਆਪਣੀ, ਤੇ ਹੁਣ ਚਾਹ ਆਪਾਂ ਪੀਂਦੇ ਆ, ਕੌਫੀ। ਤੇ ਠੀਕ ਆ, ਫਿਰ ਮਿਲਦੇ ਆ ਜੀ ਮਲੇਸ਼ੀਆ ਇਸ ਤੋਂ ਅੱਗੇ। ਓਕੇ ਜੀ। ਹਲੇ ਤਾਂ ਬਹੁਤ ਦੂਰ ਹੈ ਜੀ। तो दोस्तों अपनी बोर्डिंग स्टार्ट हो गया। 6 नंबर गेट तो अपनी बोर्डिंग होनी सी, तो लाइन लग चुकी है, तो थोड़े समय के बोर्डिंग जी शुरू होने वाली है जी। मलेशिया के एयरपोर्ट के उपर बोर्डिंग अपनी स्टार्ट हो गई है। फटाफट खा लीए, होर ना जहाज़ लंघते की वीडियो बनानी पै जाए कितने थले ही।